बाजी लीक में बट कुछ शायरी लिखी सी। हम उनकी शायरी के कायल हैं, हम उनकी शायरी के कायल हैं, लोग उनकी आवाज से घायल हैं, उनके आने से महफिल हो जाती है और भी हंसी, रजा मुराद जी पे खुदा की इनायत है। मार देने चाहिए तालियां मेरे सामने, देखो मैं भी मदद की है। फिल्म जी जान प्लीज तुसी आओ, मोस्ट वेलकम। सत श्री अकाल जी। ओम जी ग्रुप ते खास मुनी सानी जी खासम खास प्लीज सर। सत श्री अकाल जी, वेलकम। सरदीप सिंह जी जेडे के म्यूजिक राइटर ने, जिन्होंने संगीत लिखा, क्योंकि संगीत जो है फिल्म की जान होंदा है, तो इन्होंने बहुत जबरदस्त लिरिक्स राइटर, उन्होंने सॉन्ग के जरिए फिल्म के बहुत ज़्यादा जान पाई है। राजू खक्कर जी फिल्म के को प्रोड्यूसर, आप जी का वेट हो रहा जी, दर्शन दियो जी, निघा स्वागत है आप जी का, प्लीज सर। प्रोड्यूसर डायरेक्टर सरदार कुलजीत सिंह जी मल्होत्रा लई बहुत सारिया तालियां, क्योंकि उन्होंने बहुत ही ज़्यादा मेहनत की अपनी इन्नी चंगी सोच न सब के सामने लिया, और एक पहाड़ के रस्ता कढ़ना जिन्ना औखा होंगे उन्ना ही अजकल की जनरेशन को समझाना कि साड़िया जड़ा कितने ने, साढ़े संस्कार की ने, असं इतने की कर आए हैं, तो की करके जाना, तो की पाना है, वह सबनों समझा रहे हैं। कुलजीत सिंह मल्होत्रा जी की सोच इस फिल्म के जरिए, जिड़ी कि गुरु नानक पातशाह जी ने 550 सालों समर्पित है, तो इन्हों की सोच दे एक बार फिर तो तालियां जी। जी वाहेगुरु जी का खालसा, वाहेगुरु जी की फतेह। जी मैं हरदीप कौर खालसा, तो अज असी मिट्टी का बावा फिल्म के संगीत को प्रमोट कर जा रहे हैं, उन्होंने सोंग की प्रमोशन कर जा रहे हैं। साड़ी मीडिया जो रिस्पेक्टेड मीडिया वो भी इतने हाजिर है, और फिल्म के लिए चार लाइना बोलनिया पादिया हैं। कहें तन दौलत अखा का धोखा, पता नहीं कद आ जाना है, रब दे घरों बुलावा, अपने हथी नहीं लिख सकता कोई अपनी तकदीर, भुल जाता औकात अपनी, ए मिट्टी का बावा, ए मिट्टी का बावा। ए फिल्म गुरु नानक पातशाह जी के 550 साल समर्पित है, तो अज असी म्यूजिक लॉन्च कर जा रहे हैं जी इन्हों का। तो साढ़े स्टार कास्टिंग जिन्होंने इस फिल्म काम किया है, क्योंकि कभी भी कोई भी काम, कोई भी फिल्म जड़ी है उसकी फैमिली तो बिना कंप्लीट नहीं होंगी है। सारे फैमिली के मैंबर ने जो एक्टर हैं इतने जिन्होंने काम किया, बहुत ही सोहना, बहुत ही चंगा काम किया। इन्हों का नाम नछत्र गिल जी, रजा मुराद जी, तरसेम पॉल जी, जरनैल सिंह जी, शिवेंद्र महल जी, बी एन शर्मा जी, अमृतपाल बिरला जी, तेजी संधु जी, हिमालय क्वीन, अनुप्रिया, लक्ष्मी कटोच जी एंड मनप्रीत कौर जी, इन्हों का बहुत वड्डा इत्थे योगदान है जी इस फिल्म दे विच, और असीं उन्हां नूं इत्थे बुलावांगे और उन्हां नूं सम्मान देवांगे। इस फिल्म के को प्रोड्यूसर ने राजू खक्कड़, गुरमीत कौर और मिस्टर हर्षद माली जी। म्यूजिक डायरेक्टर हरि अर्जुन, गुरमीत सिंह। टाइटल सॉन्ग जो मिट्टी का बावा दे लिखे गए ने उन्हें सरबजीत सिंह, जिदा कि हुणे मैं तुहाडे सामने लाइना बोलिया ने। और फिल्म रिलीज हो रही है हॉली बेसिल फिल्म एंड ड्रीम म्यूजिक दे वलों, और ए प्रेजेंटेड साढ़े स्पैशल प्रेजेंटर जिहड़े हैगे ने प्रशांत मलिक जी ने, और बहुत बहुत धन्यवाद सर तुहाडा। फिल्म रिलीज साड़ी हो जा रही है 18 अक्तूबर नूं, ते रिक्वेस्ट करती हाँ इस फिल्म दे ट्रीजर टाइटल जिहड़े आ मीडिया के सामने लिया जान और सबनों मेहमानों नूं दिखाए जान। सो प्लीज़ रिक्वेस्ट है फिल्म दे एक झलक नूं दिखाया जाए, इस फिल्म दे टाइटल नूं सामने लिया जाए। धन दौलत अखां दा धोखा, दुनिया एक छलावा, पता नहीं कद आ जाना है, रब दे घरों बुलावा, अपने हथी नहीं लिख सकता कोई अपनी तकदीर, भुल जांदा औकात अपनी, ए मिट्टी दा बावा, ए मिट्टी दा बावा।
जा जा कूड़ पर जा कूड़ सब संसार कूड़ राजा कूड़ पर जा कूड़ सब संसार किस नाल की चै दोस्ती सब जग चल विसरिया करता किस नाल की चै दोस्ती सब जग चल राजा कूड़ पर जा कूड़ सब संसार मैं बड़ा मनाया लख तरला पाया सौ रब दी कच्ची कंद ओले तू का तो रुसिया ना बोले सौ रब दी कच्ची कंद ओले मिट्टी दा बाबा ना बोले मिट्टी दा बाबा ना बोले अते सारी जायदाद विच अपना अद्धा दा हिस्सा है चलो ठीक है पर तुसी मेरा हिस्सा मेरी भाभी दे ना कर दियो मिट्टी दा बाबा जेकर ये पूंजी इथे ही खत्म हो जानी सी तक ही फायदा सी इनिया कोठियां बनाऊंगा जो जीवन मरना जाने सो पंच सेल सुख माने मिट्टी दा बाबा बोले कबीर गर्व ना कीजिए ऊंचा देख आवाज आज काल पुए लेटना ऊपर जामे कास मिट्टी दा बाबा नानक तूड़ मंगे तिस गुर सिख की जो आप जपे अवरे नाम जपावे मनुखा जन्म बड़े पाका वाले नु मिलता है मैं जो भी पाप किते हन मेनू अपना बच्चा समझ के बख्श लो मेनू अपने चरला विच निवास बख्श लो सच्चे पाशा राजा कूड़ पर जा कूड़ सब संसार किस नाल की चै दोस्ती सब जग चल बड़ा मनाया लख तरला पाया मैं बड़ा मनाया लख तरला पाया सौ रब दी कच्ची कंद ओले तू का तो रुसिया ना बोले सौ रब दी कच्ची कंद ओले मिट्टी दा बाबा ना बोले मिट्टी दा बाबा
ਮਿੱਟੀ ਤਾਂ ਆਖਰ ਮਿੱਟੀ ਹੈ ਨਾ ਇਹਨੂੰ ਕਦੇ ਵੀ ਰੱਜ ਆਂਦਾ ਮਿੱਟੀ ਤਾਂ ਆਖਰ ਮਿੱਟੀ ਹੈ ਨਾ ਇਹਨੂੰ ਕਦੇ ਵੀ ਰੱਜ ਆਂਦਾ ਇਹਨੂੰ ਪਰਤਿਆ ਪਰਖਿਆ ਨਹੀਂ ਜਾਂਦਾ ਜਿੰਦੜੀ ਦਾ ਸਫ਼ਰ ਬਸ ਮੁੱਕ ਜਾਂਦਾ ਇਹਨੂੰ ਪਰਦਿਆ ਪਰਖਿਆ ਨਹੀਂ ਜਾਂਦਾ ਜਿੰਦੜੀ ਦਾ ਸਫ਼ਰ ਬਸ ਮੁੱਕ ਜਾਂਦਾ ਇਹ ਸਭ ਨੂੰ ਇੱਕ ਤਕੜੀ ਤੋਲੇ ਤੂੰ ਕਾਤੋਂ ਰੁੱਸਿਆ ਨਾ ਬੋਲੇ ਇਹ ਸਭ ਨੂੰ ਇੱਕ ਤਕੜੀ ਤੋਲੇ ਮਿੱਟੀ ਦਾ ਬਾਬਾ ਨਾ ਬੋਲੇ ਮਿੱਟੀ ਦਾ ਬਾਬਾ ਨਾ ਬੋਲੇ ਮਿੱਟੀ ਤਾਂ ਆਖਰ ਮਿੱਟੀ ਹੈ ਨਾ ਇਹਨੂੰ ਕਦੇ ਵੀ ਰੱਜ ਆਂਦਾ ਇਹਨੂੰ ਪਰਦਿਆ ਪਰਖਿਆ ਨਹੀਂ ਜਾਂਦਾ ਜਿੰਦੜੀ ਦਾ ਸਫ਼ਰ ਬਸ ਮੁੱਕ ਜਾਂਦਾ ਇਹਨੂੰ ਪਰਦਿਆ ਪਰਖਿਆ ਨਹੀਂ ਜਾਂਦਾ ਜਿੰਦੜੀ ਦਾ ਸਫ਼ਰ ਬਸ ਮੁੱਕ ਜਾਂਦਾ ਇਹ ਸਭ ਨੂੰ ਇੱਕ ਤਕੜੀ ਤੋਲੇ ਤੂੰ ਕਾਤੋਂ ਰੁੱਸਿਆ ਨਾ ਬੋਲੇ ਇਹ ਸਭ ਨੂੰ ਇੱਕ ਤਕੜੀ ਤੋਲੇ ਮਿੱਟੀ ਦਾ ਬਾਬਾ ਨਾ ਬੋਲੇ ਮਿੱਟੀ ਦਾ ਬਾਬਾ ਨਾ ਬੋਲੇ ਮਿੱਟੀ ਦਾ ਬਾਬਾ ਨਾ ਬੋਲੇ ਸਭ ਤੋਂ ਪਹਿਲਾਂ ਸਾਰੇ ਜਿੱਥੇ ਮੇਰੇ ਦੋਸਤ ਮੈਨੂੰ ਸਪੋਰਟ ਕਰਨ ਇੱਥੇ ਆਏ ਪ੍ਰੈਸ ਮੀਡੀਆ ਸਾਰੀ ਔਰ ਜਿੱਥੇ ਮੇਰੇ ਮਿੱਤਰ ਤੋਂ ਸਾਰੇ ਆਏ ਨੇ ਮੈਨੂੰ ਸਪੋਰਟ ਕਰਨ ਆਸ਼ੀਰਵਾਦ ਦੇਣ ਵਾਸਤੇ ਮੈਂ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਾਂਗਾ ਕਹਿੰਦੇ ਨੇ ਸੰਗਤਾਂ ਦੀ ਧੂੜ ਦੇ ਹਮ ਆਪੇ ਵੀ ਕਰ ਪਾਏ ਇਹ ਸੰਗਤ ਜੋ ਆਪਣੇ ਚਰਨ ਲੈ ਕੇ ਇੱਥੇ ਆਈ ਜੋ ਮੇਰੇ ਦੋਸਤ ਮੇਰੇ ਮੈਨੂੰ ਆਏ ਨੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਉਹਦਾ ਮੈਂ ਬਹੁਤ ਬਹੁਤ ਸਹਿਜ ਤੋਂ ਧੰਨਵਾਦੀ ਹਾਂ ਅਤੇ ਜਿਹੜੀ ਪ੍ਰੈਸ ਮੀਡੀਆ ਤੁਹਾਡਾ ਵੀ ਬੜਾ ਧੰਨਵਾਦੀ ਹਾਂ ਮੈਂ ਔਰ ਮੁੰਬਈ ਤੋਂ ਆਏ ਸਪੈਸ਼ਲੀ ਮੇਰੇ ਰਿਕੁਐਸਟ ਕਰਨ 'ਤੇ ਰਜਾ ਮਹਾਰਾਜ ਜੀ ਜਿਨ੍ਹਾਂ ਦਾ ਮਤਲਬ ਮੈਂ ਬਹੁਤ ਧੰਨਵਾਦੀ ਹਾਂ ਅਤੇ ਇਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਸਾਡੇ ਨਸ਼ਿੰਦਰ ਭਾਅ ਜੀ ਇਹਨਾਂ ਨੇ ਬਹੁਤ ਪਿਆਰ ਦਿੱਤਾ ਤੇਜੀ ਸੰਧੂ ਜੀ ਨੇ ਮੁਨੀ ਸਾਨੀ ਜੀ ਸਾਡੇ ਬਹੁਤ ਲਵਲੀ ਡਿਸਟ੍ਰੀਬਿਊਟਰ ਫੋਮ ਜੀ ਮੁਨੀ ਸਾਨੀ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਨੇ ਆਪਣੇ ਇਹ ਨਹੀਂ ਹੁੰਦੇ ਅਤੇ ਸ਼ਹਿਰ ਨਾਲ ਬਣਾ ਕੇ ਡੱਬਾ ਘਰ ਹੀ ਰੱਖਿਆ ਹੁੰਦਾ ਸੋ ਇਹਨਾਂ ਵਾਸਤੇ ਇੱਕ ਵਾਰੀ ਤਾਲੀ ਮੁਨੀ ਸਾਨੀ ਜੀ ਵਾਸਤੇ ਜ਼ਰੂਰ ਭੇਜ ਦਿਓ ਇਹਨਾਂ ਦੀ ਬਦੌਲਤ ਅੱਜ ਤੱਕ ਇਹਨਾਂ ਦੇ ਸੰਗਤ ਤੱਕ ਪਹੁੰਚਣ ਜਾ ਰਹੇ ਹਾਂ ਅਤੇ ਆਪਣੇ ਸਰਬਜੀਤ ਸਿੰਘ ਜੀ ਸਾਡੇ ਟਾਈਟਲ ਸੌਂਗ ਉਹਨਾਂ ਨੇ ਬਹੁਤ ਸਾਨੂੰ ਸਪੋਰਟ ਕੀਤਾ ਪ੍ਰਸ਼ਾਂਤ ਮਲੀ ਜੀ ਸਾਡੇ ਪ੍ਰੈਜੈਂਟਰ ਹੈਗੇ ਨੇ ਇਹਨਾਂ ਨੇ ਵੀ ਸਾਡਾ ਬਹੁਤ ਧੰਨਵਾਦ ਦਿੱਤਾ ਬਹੁਤ ਬਹੁਤ ਇਹਨਾਂ ਨੇ ਮੈਨੂੰ ਸਪੋਰਟ ਕੀਤਾ ਜਿਹੜਾ ਮੈਂ ਅੱਜ ਇੱਥੇ ਤੱਕ ਪਹੁੰਚਿਆ ਹਾਂ ਸੇਵ ਪਵਨ ਜੀ ਸਾਡੇ ਬਹੁਤ ਅੱਛੇ ਆਰਟਿਸਟ ਬਹੁਤ ਅੱਛੇ ਮਤਲਬ ਇਹਨਾਂ ਦੀ ਤਾਰੀਫ ਜਿੰਨੀ ਕਰਾਂ ਕਰਕੇ ਜਨੈਨ ਭਾਅ ਜੀ ਸਾਡੇ ਬਹੁਤ ਅੱਛੇ ਜਨੈਨ ਭਾਅ ਜੀ ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਸਪੋਰਟ ਮਤਲਬ ਮੈਂ ਬੋਲ ਨਹੀਂ ਸਕਦਾ ਕਿ ਮਤਲਬ ਇਹਨਾਂ ਨੇ ਸਾਰਿਆਂ ਨੇ ਮੈਨੂੰ ਕੀ ਕਿਤਨਾ ਸਪੋਰਟ ਦਿੱਤਾ ਪਰ ਜੋ ਇਹਨਾਂ ਨੇ ਦਿੱਤਾ ਮੈਂ ਉਹ ਭੁੱਲ ਨਹੀਂ ਸਕਦਾ ਜੀ ਰਾਜੂ ਕੱਕੜ ਜੀ ਸਾਡੇ ਕੋਲ ਮਤਲਬ ਇਹਨਾਂ ਨੇ ਵੀ ਮੈਨੂੰ ਕੰਧੇ ਨਾਲ ਕੰਧਾ ਲਗਾ ਕੇ ਮੇਰੇ ਨਾਲ ਚੱਲੇ ਨੇ ਹਰਸ਼ ਮਾਲੀ ਜੀ ਨਾਲ ਬੈਠੇ ਨੇ ਮੇਰੇ ਕੋ ਪ੍ਰੋਡਿਊਸਰ ਨਾਲ ਬੈਠੇ ਨੇ ਔਰ ਮੇਰੀ ਕੋ ਪ੍ਰੋਡਿਊਸਰ ਮੇਰੀ ਧੰਮ ਪਤਨੀ ਪਿੱਛੇ ਬੈਠੀ ਹੋਈ ਹੈ ਔਰ ਦੇਖੀ ਹੋਈ ਹੈ ਦੁਰਿੰਦਰ ਕੌਰ ਜੀ ਸੋ ਮਿੱਟੀ ਦਾ ਬਾਬਾ ਅਸੀਂ ਸਭ ਮਾਟੀ ਕੇ ਪੁੱਤਰੇ ਹਾਂ ਇੱਕ ਦਿਨ ਮਾਟੀ ਵਿੱਚ ਚਲ ਜਾਂਗੇ ਮਿੱਟੀ ਦੇ ਬਾਬਾ ਵਿੱਚ ਮੈਂ ਇਹ ਦੱਸਿਆ ਹੈ ਕਿ ਸਾਮਾਨ 100 ਵਰਸ ਦਾ ਔਰ ਕੱਲ੍ਹ ਕੀ ਖ਼ਬਰ ਨਹੀਂ ਅਸੀਂ ਸਾਮਾਨ 100 ਵਰਸ ਦਾ ਇਕੱਠਾ ਕਰ ਰਹੇ ਹਾਂ ਅਤੇ ਅਗਲੇ ਪਲ ਅਗਲਾ ਸਾਹ ਆਉਣਾ ਹੈ ਕਿ ਨਹੀਂ ਆਉਣਾ ਇਹ ਪਤਾ ਨਹੀਂ ਸੋ ਇਸੇ ਨੂੰ ਨਜ਼ਰ ਵਿੱਚ ਰੱਖਦੇ ਹੋਏ ਗੁਰੂ ਨਾਨਕ ਦੇਵ ਜੀ ਦੇ 550 ਸਾਲਾਂ ਨੂੰ ਸਮਰਪਿਤ ਪਿਕਚਰ ਕੀਤੀ ਹੈ ਅਤੇ ਬਾਬਾ ਨਾਨਕ ਦਾ ਮੈਂ ਬਿਲਕੁਲ ਆਸ਼ੀਰਵਾਦ ਚਾਹਾਂਗਾ ਪਰਮਾਤਮਾ ਦਾ ਆਸ਼ੀਰਵਾਦ ਚਾਹਾਂਗਾ ਆਪ ਸਾਰਿਆਂ ਦਾ ਆਸ਼ੀਰਵਾਦ ਚਾਹਾਂਗਾ ਕਿ ਇਸ ਪਿਕਚਰ ਨੂੰ ਤੁਸੀਂ ਥੀਏਟਰ ਵਿੱਚ ਆ ਕੇ ਜ਼ਰੂਰ ਦੇਖੋ ਮੈਨੂੰ ਪੂਰਾ ਦਾਅਵਾ ਹੈ ਗਰੰਟੀ ਹੈ ਬਾਬੇ ਦੀ ਬਖਸ਼ੀ ਦਿੱਤੀ ਹੋਈ ਬਖਸ਼ੀ ਦੇ ਨਾਲ ਕਹਿਣਾ ਪਿਆ ਵਿਸ਼ਵਾਸ ਦੇ ਨਾਲ ਕਹਿ ਰਿਹਾ ਕਿ ਤੁਸੀਂ ਮਾਯੂਸ ਹੋ ਕੇ ਥੀਏਟਰ ਖਾਲੀ ਨਹੀਂ ਜਾਓਗੇ ਥੈਂਕ ਯੂ ਵੈਰੀ ਮਚ ਤੁਸੀਂ
ਆਪਣੇ ਵਿਚਾਰ ਸਾਡੇ ਅੱਗੇ ਪੇਸ਼ ਕਰੋ। ਤੁਹਾਨੂੰ ਤਜਰਬਾ, ਤੁਸੀਂ ਕੀ ਦੱਸਣਾ ਚਾਹੁੰਦੇ ਹੋ, ਇਹਨਾਂ ਵਿੱਚ ਕੀ ਹੈ? ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸੇ ਪਹਿਲੇ ਮੈਂ ਆਪ ਸਭਕੋ ਗੁਰੂ ਨਾਨਕ ਦੇਵ ਜੀ ਕੀ 550ਵੀਂ ਸਾਲਗਿਰਾਹ ਕੀ ਜਿਹੜੀ ਮੁਬਾਰਕਬਾਦ ਦੇਤਾ ਹੂੰ। ਔਰ ਬਹੁਤ ਹੀ ਮੁਬਾਰਕ ਸਾਲ ਹੈ ਇਹ। ਮੁਝੇ ਯਾਦ ਹੈ ਅੱਜ ਸੇ ਠੀਕ 50 ਸਾਲ ਪਹਿਲੇ 1969 ਮੈਂ ਜਬ ਮੈਂ ਫਿਲਮ ਇੰਸਟੀਚਿਊਟ ਮੈਂ ਦਾਖਲ ਹੁਆ ਥਾ, ਉਸ ਸਾਲ ਗੁਰੂ ਨਾਨਕ ਦੇਵ ਜੀ ਕੀ 500ਵੀਂ ਸਾਲਗਿਰਾਹ ਮਨਾਈ ਗਈ ਥੀ ਔਰ 50 ਸਾਲ ਗੁਜ਼ਰ ਗਏ। ਤੋ ਆਪ ਸਭਕੋ ਬਹੁਤ ਬਹੁਤ ਸ਼ੁਭਕਾਮਨਾਏ ਗੁਰੂ ਨਾਨਕ ਦੇਵ ਜੀ ਕੀ ਸਾਲਗਿਰਾਹ ਪਰ। ਬੜਾ ਅੱਛਾ ਮਾਹੌਲ ਹੈ, ਮਾਤਾ ਰਾਣੀ ਜੀ ਕੀ ਤਪੱਸਿਆ ਆਰਾਧਨਾ ਹੋ ਰਹੀ ਹੈ, ਨਵਰਾਤਰੇ ਚੱਲ ਰਹੇ ਹੈ, ਉਸਕੀ ਵੀ ਆਪਕੋ ਢੇਰ ਸਾਰੀ ਸ਼ੁਭਕਾਮਨਾਏ। ਇਹ ਜੋ ਮੇਰੇ ਮਿਹਰਬਾਨ ਦੋਸਤ ਮੇਰੇ ਬਗਲ ਮੇ ਬੈਠੇ ਹੈ, ਇਹਨੇ ਮੁਝੇ ਧਮਕੀ ਦੀ ਹੈ ਕਿ ਆਪਣੇ ਰੋਲ ਕੇ ਬਾਰੇ ਮੈਂ ਕੁਛ ਮਤ ਕਹਿਣਾ, ਤੋ ਮੈਂ ਇਹੀ ਕਹੂੰਗਾ ਕਿ ਉਫ ਨਾ ਕਰੇਂਗੇ, ਲਫ਼ ਹੀ ਰਹੇਗੇ, ਆਂਸੂ ਹੀ ਰਹੇਗੇ, ਕਿਉਂਕਿ ਬੋਲਣੇ ਦੀ ਇਜਾਜ਼ਤ ਨਹੀਂ ਹੈ। ਇਤਨਾ ਜ਼ਰੂਰ ਕਹੂੰਗਾ, ਇਹ ਜੋ ਫਿਲਮ ਬਣੀ ਹੈ, ਕੁਛ ਫਿਲਮੇ ਬਣਤੀ ਹੈ ਮਨੋਰੰਜਨ ਕੇ ਲੀਏ, ਕੁਛ ਫਿਲਮੇ ਬਣਤੀ ਹੈ ਡਬਲ ਮੀਨਿੰਗ ਡਾਇਲੋਗ ਡਾਲ ਕੇ ਨੋਟ ਭਰਨੇ ਕੇ ਲੀਏ, ਲੋਕੋ ਕਾ ਮੋਰਲ ਖਰਾਬ ਕਰਨੇ ਕੇ ਲੀਏ, ਔਰ ਬਹੁਤ ਕਮ ਐਸੀ ਸਾਫ਼ ਸੁਥਰੀ ਫਿਲਮੇ ਬਣਤੀ ਹੈ ਜੋ ਆਪਕੀ ਆਤਮਾ ਕੋ ਤ੍ਰਿਪਤ ਕਰਦੇ ਹੈ, ਆਪਕੀ ਆਤਮਾ ਕੋ ਝੰਜੋੜਦੇ ਹੈ ਕਿ ਤੂੰ ਮਿੱਟੀ ਕਾ ਬਾਬਾ ਹੈ, ਤੇਰੀ ਤੇਰੀ ਹੈਸੀਅਤ ਕਿਆ ਹੈ, ਤੇਰੀ ਵਿਸਾਖ ਕਿਆ ਹੈ, ਤੇਰੀ ਹਕੀਕਤ ਕਿਆ ਹੈ। ਇਹ ਜੋ ਲਾਈਟ ਹਮੇ ਦਿਖ ਰਹੀ ਹੈ, ਹਮ ਲਾਈਟ ਦੇਖ ਰਹੇ ਹੈ, ਲੇਕਿਨ ਹਮ ਕਭੀ ਯੇ ਨਹੀਂ ਸੋਚਦੇ ਕਿ ਯੇ ਲਾਈਟ ਕਹਾਂ ਸੇ ਆ ਰਹੀ ਹੈ, ਯੇ ਲਾਈਟ ਜੋ ਹੈ ਯੇ ਪਾਵਰ ਹਾਊਸ ਸੇ ਆ ਰਹੀ ਹੈ, ਔਰ ਹਮੇ ਆਪਮੇ ਜੋ ਤਾਕਤ ਹੈ ਹਮ ਉਸਕੇ ਬਾਰੇ ਮੇਂ ਸੋਚਦੇ ਹੈ, ਲੇਕਿਨ ਯੇ ਤਾਕਤ ਕਹਾਂ ਸੇ ਆਤੀ ਹੈ, ਯੇ ਜਲਵਾ ਕਹਾਂ ਸੇ ਆਤਾ ਹੈ, ਉਹ ਜੋ ਉਪਰ ਵਾਲੇ ਕਾ ਪਾਵਰ ਹਾਊਸ ਹੈ ਉਸਸੇ ਆਤਾ ਹੈ, ਉਸੇ ਹਮੇ ਕਭੀ ਭੁੱਲਣਾ ਨਹੀਂ ਚਾਹੀਏ। ਔਰ ਕਿਤਨਾ ਅੱਛਾ ਟਾਈਟਲ ਹੈ ਮਿੱਟੀ ਕਾ ਬਾਬਾ, ਸਭ ਕੁਛ ਤੋਂ ਵਹੀ ਕਰਤਾ ਹੈ, ਉਸਕੇ ਹੁਕਮ ਸੇ ਤੋ ਪੱਤਾ ਵੀ ਨਹੀਂ ਹਿਲਤਾ। ਯਹੀ ਗੁਰੂ ਨਾਨਕ ਦੇਵ ਜੀ ਕੀ ਸੀਖ ਹੈ ਜੋ ਸਾਢੇ ਪੰਜ ਸੌ ਸਾਲ ਸੇ ਚਲੀ ਆ ਰਹੀ ਹੈ, ਔਰ ਉਸਕੇ ਅਮਲ ਕੀਆ ਜਾਤਾ ਹੈ। ਮੁਝੇ ਬੜੀ ਖੁਸ਼ੀ ਹੋਤੀ ਹੈ ਜਬ ਮੈਂ ਮੇਰੇ ਬਾਹਰ ਸੇ ਮਹਿਮਾਨ ਆਤੇ ਹੈ ਔਰ ਉਹਨੇ ਪਤਾ ਚਲਤਾ ਹੈ ਕਿ ਗੁਰਦੁਆਰੋਂ ਮੈਂ 24 ਘੰਟੇ ਕਾ ਲੰਗਰ ਹੋਤਾ ਹੈ, ਬੜੀ ਬੜੀ ਹੈਸੀਅਤ ਵਾਲੇ ਲੋਕ, ਲਖਪਤੀ ਕਰੋੜਪਤੀ ਅਰਬਪਤੀ ਲੋਕ ਵਹਾਂ ਬੈਠੇ ਹੈ, ਸੇਵਾ ਕਰਦੇ ਹੈ, ਆਪਣੇ ਚੂਲੇ ਸਾਫ ਕਰਦੇ ਹੈ। ਯੇ ਸੀਖ ਹੈ, ਔਰ ਯਹੀ ਸੀਖ ਹੈ, ਯਹੀ ਸੇਵਾ ਹੈ ਕਿ ਆਜ ਆਪਕੀ ਕੌਮ ਜੋ ਹੈ ਇਤਨੀ ਕਮ ਹੋਣੇ ਕੇ ਬਾਵਜੂਦ ਪੂਰੀ ਦੁਨੀਆ ਪਰ ਹਾਵੀ ਹੈ ਸਿੱਖ ਕੌਮ, ਕਿਉਂਕਿ ਕਰਮ ਅੱਛੇ ਹੈ, ਸੇਵਾ ਭਾਵ ਹੈ, ਕਿਸੀ ਸੇ ਡਰਦੇ ਨਹੀਂ ਹੈ, ਕੋਈ ਗਲਤ ਬਾਤ ਕਰਦੇ ਨਹੀਂ ਹੈ, ਔਰ ਗਲਤ ਬਾਤ ਸੁਣਦੇ ਵੀ ਨਹੀਂ। ਇਸ ਫਿਲਮ ਕੇ ਬਾਰੇ ਮੇਂ ਜਿਤਨੀ ਮੁਝੇ ਇਜਾਜ਼ਤ ਦੀ ਗਈ ਹੈ ਮੈਂ ਉਤਨਾ ਹੀ ਕਹੂੰਗਾ। ਮੈਂ ਯਕੀਨ ਕੇ ਸਾਥ ਕਹਿ ਸਕਤਾ ਹੂੰ ਕਿ ਯੇ ਫਿਲਮ ਜੋ ਹੈ ਦੇਖਨੇ ਵਾਲੇ ਕੀ ਆਤਮਾ ਕੋ ਤ੍ਰਿਪਤ ਕਰੇਗੀ, ਦੇਖਨੇ ਵਾਲੇ ਕੀ ਆਤਮਾ ਕੋ ਨਿਰਮਲ ਕਰੇਗੀ। ਇੱਕ ਸ਼ੇਰ ਹੈ, ਯੇ ਰੱਬ ਸੇ ਕਹਿ ਰਿਹਾ ਹੈ ਬੰਦਾ ਸ਼ੁਕਰ ਗੁਜ਼ਾਰ, ਕਿ ਕਿਆ ਫਾਇਦਾ ਫਿਕਰੇ ਬੇਸ਼ੋ ਕਮ ਸੇ ਹੋਗਾ, ਕਿਆ ਫਾਇਦਾ ਫਿਕਰੇ ਬੇਸ਼ੋ ਕਮ ਸੇ ਹੋਗਾ, ਹਮ ਕਿਆ ਹੈ ਕਿ ਜੋ ਕੁਛ ਹਮਸੇ ਹੋਗਾ, ਜੋ ਕੁਛ ਕੇ ਹੁਆ ਹੁਆ ਕਰਮ ਸੇ ਤੇਰੇ, ਜੋ ਕੁਛ ਕੇ ਹੁਆ ਹੁਆ ਕਰਮ ਸੇ ਤੇਰੇ, ਜੋ ਕੁਛ ਕੇ ਹੋਗਾ ਤੇਰੇ ਕਰਮ ਸੇ ਹੋਗਾ। ਤੋ ਕੋਈ ਵੀ ਕਾਮ ਉਸਕੇ ਕਰਮ ਕੇ ਬਗੈਰ, ਉਸਕੀ ਇਜਾਜ਼ਤ ਕੇ ਬਗੈਰ ਨਹੀਂ ਹੋਤਾ, ਲੇਕਿਨ ਕੁਛ ਇਨਸਾਨ ਭੁੱਲ ਜਾਂਦੇ, ਕੁਛ ਇਨਸਾਨ
जब उनके पास दौलत आती है, जब उनके पास ताकत आती है, तो उसे भूल जाते हैं। और वो ये भूल जाते हैं कि ये ताकत, ये पावर किस पावर हाउस के जरिए आ गई। जैसे लोग छोटी छोटी बातों पे घमंड करते हैं, जरा सा पा लेते हैं, बड़ा उनका ईगो बूस्टअप हो जाता है, तो उनके बारे में तो यही कह सकते हैं कि औकात क्या है तुझ जैसे दिखे की, औकात क्या है तुझ जैसे दिखे की, आंधी तूफान के भी रुख मोड़ दिए जाते हैं, जिन्न हो जाता है अंदाज़े खुदाई पैदा, जिन्न हो जाता है अंदाज़े खुदाई पैदा, हमने देखा है कि वो कुत्तों दिए जाते हैं। तो ये हमारी आपकी कोई हैसियत नहीं है, हम कुछ नहीं है। अगर उसमें हमें ताकत बख्शी है तो मेन स्विच तो उसके हाथ में है, जब जी जाएगा वो ऑफ कर देगा, इसलिए धागा उड़ने की धागा कुदरने की जरूरत नहीं है। यही इस फिल्म में सीख दी गई है। ऊपर वाले को याद करो, रब को याद करो, वाहेगुरु को याद करो, अच्छे काम करो, अच्छे कर्म रखो अपने, रति मेरो की सबका बदला होगा, यही इस फिल्म में दर्शाया गया है। और एक बार फिर मैं अपनी बात को दोहराऊंगा कि इस फिल्म को देखने के बाद कुछ लोग जो शायद राह से आज भटक गए, शायद दौलत की या ताकत की जो चमक है उससे उनकी आंखें चौंधिया गई, ये फिल्म सबकी आंखें खोलेगी, सबकी आत्मा को निर्मल करेगी। ये इसी नियत से बनाई गई है और मैं सरदार कुलजीत सिंह बल्होत्रा जी को दिल की गहराइयों से मुबारकबाद देता हूं, इन्होंने ये कदम उठाया है, एक बहुत ही अच्छा कदम उठाया है। और जब तक दर्शकों का सहयोग नहीं होगा, जब तक दर्शक देखेंगे नहीं, जब तक और देखेंगे तो इस फिल्म को सराहेंगे ही सराहेंगे, ये मैं बिल्कुल दावे के साथ कह सकता हूं। और आखिर में आप सबका शुक्रिया अदा करता हूं, चंडीगढ़ प्रेस का इतनी बड़ी तादाद में आप लोग आए, आपने अपना कीमती समय दिया, आपने हमें सुना, और हमारे जितने भी यहां पर मेहमान आए हैं सबको मैं दिल की गहराइयों से धन्यवाद कहता हूं। आप ना आते तो महफिल जो है बड़ी अधूरी होती, आपके बिना महफिल बेरंग होती। आप सबका बहुत बहुत शुक्रिया। कफन हुंदियां जेबां जेकर कबरां च हुंदियां अलमारियां लै जांदा बेखौफ सिकंदर नाल दौलतां सारियां। सत श्री अकाल जी सारिआं नूं। और सब तो पहला गुरु महाराज का प्रकाश पर उपन सब जमा गुरु नानक पाशाह का आ रहा तो सारे लख लख मुबारक जी। और एक्सपीरियंस इदा का रहा कि बड़े फिल्मों के टाइटल सॉन्ग जो मेरे हिस्से आए हैं, एक बार सुन कर जाके डब कर देना गाना और रिलीज हो जाता, लेकिन काफ़ी ऐसे गाने हैं जिस तो पहले मैं उसकी स्टोरी लाइन सुननी पैंती है कि असल च स्टोरी की है फिल्म की। और गुरजीत भाजी को मैं क्या मैं गाँव भेजो, गाँव ऑलरेडी किसी ने गाया हुआ सी, गाँव बहुत अच्छा म्यूजिक गुरमीत भाजी ने किया हुआ सी, लेकिन मेरी खुशकिस्मती है कि गाँव मेरे हिस्से आया और मैं इस टीम का मैंबर बनया, ये मेरी जिंदगी की बहुत याद रहेगी। और एक गाँव मैं तीन चार बार सुनया, फिर गाया, फिर शेर मेरे तो नहीं गाया गया, फिर गुरजीत भाजी ने कहा एक बार फिर गा के भेज, दो तीन बार गाना मैं गा के अपने वालों भेजा, फिर संतुष्टि मेरी भी हुई इन्हों की हुई। तो कुलजीत भाजी को उन्होंने सारी टीम को, क्योंकि बड़ी हिम्मत चाहिए है इदा की फिल्म जी बनाने, अजकल रोमांटिक फिल्म आ रही ने, कॉमेडी बहुत फिल्म आ रही, लेकिन इदा की फिल्म बनाने बहुत ज्यादा हिम्मत की लड़ है।
ਸੋ ਸਾਰੀ ਟੀਮ ਨੂੰ, ਕੁਲਜੀਤ ਭਾਅ ਜੀ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ, ਔਰ ਜਿੰਨੀ ਵੀ ਪ੍ਰੈਸ ਇੱਥੇ ਆਈ ਹੈ ਚੰਡੀਗੜ੍ਹ ਦੀ, ਸਾਰਿਆਂ ਨੂੰ ਡਿੱਗੀ ਜੀ ਹਾਂ ਜੀ ਗੱਲ ਤੋਂ। ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਕਰਾਂਗਾ ਸਭ ਦਾ, ਅਤੇ ਸਭ ਤੋਂ ਪਹਿਲੇ ਮੈਂ ਖੁਸ਼ਕਿਸਮਤ ਹੈ ਕਿ ਵਾਹਿਗੁਰੂ ਸਾਹਿਬ ਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਮੌਕਾ ਦਿੱਤਾ ਲੋਕਾਂ ਇਸ ਫਿਲਮ ਨੂੰ ਪ੍ਰੈਜੈਂਟ ਕਰ ਰਹੇ ਹਾਂ, ਉਵੇਂ ਤਾਂ ਆਪਾਂ ਨਚੇਜ਼ ਹੈਗੇ ਹਾਂ। ਉਸ ਤੋਂ ਬਾਅਦ ਮੈਂ ਸ਼ੁਕਰੀਆ ਕਰਾਂਗਾ ਆਪਣੇ ਮਲਹੋਤਰਾ ਸਾਹਿਬ ਦਾ, ਜਿਨ੍ਹਾਂ ਨੇ ਪ੍ਰੋਜੈਕਟ ਬਣਾਇਆ, ਸਾਨੂੰ ਉਹਦੇ ਸ਼ਾਮਿਲ ਕੀਤਾ। ਇਹਨਾਂ ਦਾ ਇੱਕ ਕੰਸੈਪਟ ਸੀ ਕਿ ਅੱਜ ਕੱਲ੍ਹ ਇੱਕ ਨਵੀਂ ਪੀੜ੍ਹੀ ਨੂੰ ਸੰਦੇਸ਼ ਦੇਣਾ ਸੀ ਕਿ ਅੱਜ ਕੱਲ੍ਹ ਨਵੀਂ ਪੀੜ੍ਹੀ ਇੱਕ ਦੂਜੇ ਨੂੰ ਹੱਲ ਕਰਦੇ ਹੋਏ ਕਿਸੇ ਪ੍ਰਕਾਰ ਦਾ ਨਹੀਂ ਰਹਿੰਦੀ, ਫੀਲਿੰਗਸ ਨਹੀਂ ਹੈਗੀ। ਅਤੇ ਇਹਨਾਂ ਦਾ ਇੱਕ ਕੋਨਸੈਪਟ ਸੀ ਕਿ ਅੱਜ ਨਹੀਂ ਮੈਨੂੰ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਅੱਜ ਤਰੀਕ ਵਿੱਚ ਕਿਸੇ ਇਨਸਾਨ ਦਾ ਦਿਲ ਨਹੀਂ ਦਿਖਾਉਣਾ ਚਾਹੀਦਾ, ਉਹਦੇ ਬਾਰੇ ਚੰਗਾ ਸੋਚਣਾ ਚਾਹੀਦਾ, ਚੰਗੇ ਕੰਮ ਕਰਨੇ ਚਾਹੀਦੇ ਨੇ। ਲੇਕਿਨ ਨਹੀਂ ਪੀੜ੍ਹੀ ਥੋੜ੍ਹਾ ਜਿਹਾ ਅੱਜ ਕੱਲ੍ਹ ਦੀ ਗੱਲ ਪੰਜਾਬ ਹੀ ਦੇਖ ਰਹੇ ਹਾਂ ਫਟਕ ਰਹੀਏ, ਅਤੇ ਇਹਨਾਂ ਦੇ ਜਿਹੜੇ ਪ੍ਰੋਜੈਕਟ ਬਣਾਇਆ ਸਬਜੈਕਟ ਸੀ, ਜਦੋਂ ਇਹਨਾਂ ਨੂੰ ਇਹਨਾਂ ਨੇ ਸੋਚੀ ਆਈ ਅਤੇ ਇਹਨਾਂ ਨੇ ਸਾਨੂੰ ਸੋਚ ਦਿੱਤਾ ਕਿਸੇ ਕੋਮਨ ਫਰੈਂਡ ਦੇ ਨਾਲ, ਅਤੇ ਆਪਾਂ ਬਹੁਤ ਖੁਸ਼ ਹੋਏ ਔਰ ਬੜਾ ਖੁਸ਼ਕਿਸਮਤ ਸਮਝਦੇ ਆਪਣੇ ਆਪ ਨੂੰ ਕਿ ਵਾਹਿਗੁਰੂ ਨੇ ਸਾਨੂੰ ਇਸ ਵਾਸਤੇ ਸ਼ਾਇਦ ਕੁਛ ਸੋਚ ਕੇ ਹੀ ਚੂਜ਼ ਕੀਤਾ ਹੋਏਗਾ, ਚੁਣਾਵ ਕੀਤਾ ਹੋਏਗਾ ਸਾਡਾ। ਅਤੇ ਇਹਦੇ 'ਚ ਇੱਕ ਮੈਸੇਜ ਇਹ ਮੈਂ ਚਾਹੁੰਦਾ ਸੀ ਕਿ ਇਹ ਮੈਸੇਜ ਸਾਰੀ ਪੀੜ੍ਹੀ ਨੂੰ ਪਹੁੰਚੇ, ਅੱਜ ਦੇ ਸਮਾਜ ਨੂੰ ਪਹੁੰਚੇ, ਸੁਸਾਇਟੀ ਨੂੰ ਪਹੁੰਚੇ ਕਿ ਅੱਜ ਆਪਾਂ ਕਿੱਥੇ ਜਾ ਰਹੇ ਹਾਂ। ਸਾਰੇ ਅੰਦਰ ਫੀਲਿੰਗਸ ਅਤੇ ਖਤਮ ਹੋ ਗਈ, ਇੱਕ ਦੂਜੇ ਦੇ ਵਾਸਤੇ ਫੀਲਿੰਗਸ ਨਹੀਂ ਹੈਗੀ, ਕਿਸੇ ਦਾ ਬੁਰਾ ਕੁਛ ਕਰਦੇ ਸੋਚਦੇ ਨਹੀਂ, ਸੋਚਦੇ ਹਾਂ ਗੁਰਦੁਆਰੇ ਜਾ ਰਹੇ ਹਾਂ, ਮੱਥਾ ਟੇਕ ਰਹੇ ਹਾਂ, ਸਾਰਾ ਕੰਮ ਹੋ ਗਿਆ ਪੂਰਾ। ਲੇਕਿਨ ਇਨਸਾਨੀਅਤ ਜਿਹੜੀ ਹੈਗੀ ਉਹ ਇਹੀ ਹੈਗੀ ਕਿ ਆਪਾਂ ਕਿਸੇ ਦੇ ਬਾਰੇ ਵੀ ਨੈਗੇਟਿਵਿਟੀ ਨਾ ਰੱਖੀਏ, ਕਿਸੇ ਦਾ ਕੁਛ ਬੁਰਾ ਨਾ ਸੋਚੀਏ। ਸਾਡੇ ਗੁਰੂ ਜੀ ਕਹਿੰਦੇ ਸੀ ਕਿ ਵੀ ਸੋਚ ਵੀ ਕਰਮ ਦੇ ਰੂਪ ਵਿੱਚ ਤਬਦੀਲ ਹੋ ਜਾਂਦੀ ਹੈ, ਕਿਸੇ ਦੇ ਬਗੈਰ ਕੁਛ ਕਿਸੇ ਦੇ ਬਾਰੇ ਵੀ ਨੈਗੇਟਿਵ ਸੋਚਦੇ ਹਾਂ ਉਹ ਵੀ ਕਰਮ ਆ ਜਾਂਦਾ ਹੈ। ਅਤੇ ਉਹ ਇਸ ਸਬਜੈਕਟ ਨੂੰ ਲਿਆ ਰਹੇ ਸੀ ਕਿ ਬਈ ਅੱਜ ਦੀ ਪੀੜ੍ਹੀ ਗਲਤ ਜਾ ਰਹੀ ਹੈ, ਉਹਨੂੰ ਸੁਧੇ ਦੇਣਾ ਚਾਹੁੰਦੇ ਸੀ। ਅੱਜ ਕੱਲ੍ਹ ਬੜੇ ਸਾਰੇ ਪ੍ਰੋਜੈਕਟ ਬਣ ਰਹੇ ਨੇ, ਬਾਲੀਵੁੱਡ ਵਿੱਚ, ਕਮਰਸ਼ਲ, ਮਸਾਲਾ, ਕਾਮੇਡੀ ਸਭ ਬਣ ਰਹੇ ਨੇ। ਲੇਕਿਨ ਇਹੋ ਜਿਹੇ ਪ੍ਰੋਜੈਕਟ 'ਤੇ ਬਣਾਉਣਾ ਕੰਮ ਬਹੁਤ ਜ਼ਿਆਦਾ ਰਿਸਕੀ ਹੁੰਦਾ ਹੈ। ਕਿਸੇ ਵੀ ਤਰੀਕੇ ਨਾਲ ਸੋਚਦਾ ਆਦਮੀ ਕਿ ਵੀ ਇਹਦੇ 'ਚ ਮੈਂ ਇੰਨਾ ਪੈਸਾ ਲਗਾ ਰਿਹਾ ਹਾਂ, ਕਿਸ ਤਰੀਕੇ ਨਾਲ ਬੋਡੀ ਬਾਕਸ ਆਫਿਸ ਸਕਸੈਸ ਮਿਲੇਗੀ, ਸਕਸੈਸ ਨਹੀਂ ਮਿਲੇਗੀ। ਲੇਕਿਨ ਮਲਹੋਤਰਾ ਸਾਹਿਬ ਨੇ ਇਸ ਚੀਜ਼ 'ਚੋਂ ਬਿਲਕੁਲ ਘੜਦੇ ਹੋਏ ਇੱਕ ਨਵੀਂ ਲੀਗ ਖੜ ਕੇ ਫਿਲਮ ਬਣਾਈ ਹੈ, ਔਰ ਸਾਨੂੰ ਇਹਦੇ ਸ਼ਾਮਿਲ ਕਰਤਾ। ਮੈਂ ਸ਼ੁਰੂ ਲਗਾ ਰਿਹਾ ਇਹਨਾਂ ਦਾ, ਅਤੇ ਨਾਲ ਸ਼ੁਰੂ ਲਗਾ ਸਾਰੇ ਆਪਣੇ ਕਲਾਕਾਰਾਂ ਦਾ, ਮੁਰਾਦ ਸਾਹਿਬ ਦਾ, ਰਜਨ ਮੁਰਾਦ ਜੀ ਦਾ, ਲਕਸ਼ਮਣ ਜੀ ਦਾ, ਸਭ ਨੇ ਇਹਦੇ ਰੋਲ ਪਲੇ ਕੀਤਾ, ਅਤੇ ਸਾਰੇ ਇਸ ਚੰਗੇ ਕੰਮ ਵਿੱਚ ਭਾਗੀਦਾਰ ਬਣੇ। ਔਰ ਮੈਂ ਚਾਹੁੰਦਾ ਹਾਂ ਕਿ ਸਾਰੇ ਇਸ ਨੂੰ ਜਾ ਕੇ ਵੇਖਣ, ਤਾਂ ਕਿ ਆਪਣਾ ਇੱਕ ਚੰਗਾ ਸੰਦੇਸ਼ ਆਪਣੇ ਨਵੀਂ ਪੀੜ੍ਹੀ ਨੂੰ ਦੇ ਸਕੀਏ। ਔਰ ਆਪਣਾ ਪੀ.ਵੀ. ਸੰਧੂ ਜੀ ਨੇ ਬੜਾ ਅੱਛਾ ਇਹਦੇ ਰੋਲ ਪਲੇ ਕੀਤਾ, ਬਾਕੀ ਸਾਰੇ ਕਲਾਕਾਰ ਨੇ, ਸੀਨੀਅਰ ਆਰਟਿਸਟ ਨੇ ਪੰਜਾਬ ਦੇ। ਆਪਾਂ ਵੈਸੇ ਬੋਲੀਵੁੱਡ ਕਨੈਕਟਿਡ ਹੈਗੇ ਹਾਂ, ਪੰਜਾਬ ਤੋਂ ਆਪਾਂ ਜ਼ਿਆਦਾ ਨਹੀਂ ਮਿਲਕੇ ਨਾਲ ਕੀਤੀ ਇਹਦੇ 'ਚ, ਲੇਕਿਨ ਮਲਹੋਤਰਾ ਸਾਹਿਬ ਨੇ ਮੈਨੂੰ ਚੂਜ਼ ਕੀਤਾ, ਧੰਨਵਾਦ ਦਿੰਦਾ। ਅਤੇ ਆਪ ਸਭ ਦਾ ਵੀ ਧੰਨਵਾਦ ਦਿੰਦਾ, ਤੁਸੀਂ ਸਾਰੇ ਟਾਈਮ ਕੱਢ ਕੇ ਇਸ ਫਿਲਮ ਨੂੰ ਪ੍ਰਮੋਟ ਕਰਨ ਆਏ, ਮੇਰੀ ਮੰਗ 'ਤੇ ਆਏ। ਔਰ ਸਾਰੇ 18 ਅਕਤੂਬਰ ਨੂੰ ਜ਼ਰੂਰ ਜਾ ਕੇ ਦੇਖੋ ਜੀ, ਆਪਣੀ ਫੈਮਿਲੀ ਦੇ ਨਾਲ ਦੇਖੋ, ਅਤੇ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮਲਹੋਤਰਾ ਜੀ, ਇਹ ਜਿਹੜੀ ਫਿਲਮ ਤੁਸੀਂ ਦੂਸਰੀ ਫਿਲਮ ਲੈ ਕੇ ਆਏ ਹੋ, ਉਸ ਤੋਂ ਪਹਿਲਾਂ ਖਾਲਸਾ ਮੇਰੇ ਰੂਪ ਹੈ ਖਾਸ ਲੈ ਕੇ ਆਏ, ਤੁਸੀਂ ਜਿਵੇਂ ਹੁਣੇ ਹੀ ਗੱਲ ਕਰ ਰਹੇ ਸੀ ਕਿ ਟ੍ਰੈਂਡ ਤਾਂ ਕਮਰਸ਼ੀਅਲ ਮੂਵੀਜ਼ ਦਾ ਹੈ, ਮਸਾਲਾ ਮੂਵੀਜ਼ ਦਾ ਹੈ, ਤੁਸੀਂ ਵਾਰ ਵਾਰ ਧਾਰਮਿਕ ਫਿਲਮਾਂ ਦੇ ਉੱਪਰ ਫੋਕਸ ਕਿਉਂ ਕਰਦੇ ਹੋ? ਮੇਰਾ ਨਾਂ ਕਿਸੇ ਨੂੰ ਚੰਪਾ ਨਹੀਂ ਸਕਦਾ, ਮੈਂ ਇਹ ਔਕਾਤ ਹੀ ਨਹੀਂ ਮਿਲਦਾ। ਗੁਰੂ ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ ਕਿ ਉਹ ਇਸ ਕੰਮ ਲਈ ਮੈਨੂੰ ਚੂਜ਼ ਕਰਦਾ। ਮੈਂ ਆਪਣੇ ਆਪ ਨੂੰ ਬੜਾ ਭਾਗਿਆ ਸਮਝਦਾ, ਮੈਂ ਉਹਦੇ ਘਰ ਦਾ ਕੁੱਕਰ ਵੱਲੋਂ ਤਿਆਰ ਹਾਂ। ਮੈਨੂੰ ਬੜੀ ਖੁਸ਼ੀ ਹੋਈ ਕਿ ਉਸਨੇ ਇਸ ਕੰਮ ਲਈ ਮੈਂ ਚੁਣਿਆ, ਨਹੀਂ ਤਾਂ ਕੋਈ ਔਕਾਤ ਨਹੀਂ ਸਾਡੀ ਤਾਂ ਧਾਰਮਿਕ ਅਤੇ ਕਿਸੇ ਨੂੰ ਦੋ ਸ਼ਬਦ ਜਵਾਬ ਨਹੀਂ ਦੇ ਸਕਦਾ। ਮੈਨੂੰ ਜੋ ਕਰਨਾ ਹੈ ਗੁਰੂ ਮਹਾਰਾਜ ਨੇ ਬਖਸ਼ਿਸ਼ ਕਰਦੀ, ਜੋ ਸੇਵਾ ਲੈਂਦਾ ਗੁਰੂ ਮਹਾਰਾਜ ਲੈਂਦਾ, ਇਹਦੇ 'ਚ ਮੇਰਾ ਰੱਤੀ ਭਰ ਵੀ ਮੇਰਾ ਕੁਛ ਵੀ ਇਨਪੁੱਟ ਨਹੀਂ ਹੈ। ਇਸ ਕਰਕੇ ਮੈਂ ਸਾਡਾ ਸਮਾਜ ਅੱਜ ਕਿੱਥੇ ਜਾ ਰਿਹਾ, ਕਮਰਸ਼ੀਅਲ ਵੀ ਬਣਾਵਾਂਗਾ, ਸਬਜੈਕਟ ਹੈਗੇ ਨੇ, ਰੈਡੀ ਹੈਗੇ ਨੇ, ਬੈਕ ਟੂ ਬੈਕ ਮੈਂ ਉਹ ਵੀ ਬਣਾਵਾਂਗਾ। ਪਰ ਕਹਿੰਦੇ ਨੇ ਨਾ ਕਿ
ਨਵਾਂ ਘਰ ਲਈਏ ਜਾਂ ਨਵਾਂ ਆਫਿਸ ਦੀ ਅਗਰ ਪੇਂਟਿੰਗ ਪਾਈਏ ਤਾਂ ਸਭ ਤੋਂ ਪਹਿਲਾਂ ਆਪਾਂ ਉੱਥੇ ਬਾਬੇ ਦਾ ਹੀ ਨਾਂ ਲੈਂਦੇ ਹਾਂ, ਬਾਬੇ ਦਾ ਹੀ ਸ਼ੁਕਰਾਨਾ ਕਰਦੇ ਹਾਂ ਕਿ ਅਸੀਂ ਅੱਗੋਂ ਦੀ ਫਰਦਰ ਜੋ ਕਹੀਏ ਉਹ ਸਾਡੇ ਸਰਾਂ 'ਤੇ ਚੜ੍ਹੇ। ਇਸ ਕਰਕੇ ਇਹ ਜਿਹੜੀ ਸ਼ੁਰੂਆਤ ਹੈ ਬਾਬੇ ਦੇ ਨਾਂ ਤੋਂ ਹੈਗੀ ਹੈ, ਫਰਦਰ ਜਿਸ ਤਰ੍ਹਾਂ ਬਾਬਾ ਹੁਕਮ ਕਰੇਗਾ ਕਿਉਂਕਿ ਉਹ ਵੀ ਉਹਦੇ ਹੁਕਮ ਨਾਲ ਚੱਲ ਰਹੇ। ਇਹ ਕਿਉਂਕਿ ਫਿਲਮ ਦਾ ਨਾਮ ਤੋਂ ਐਂ ਲੱਗਦਾ ਵੀ ਜਿਵੇਂ ਤੁਸੀਂ ਪ੍ਰਭੂ ਦੇ ਚਰਨਾਂ 'ਚ ਬਹੁਤ ਲੀਨ ਹੋ। ਪੰਜਾਬ ਦੀ ਸਿੰਧੀ ਇਸ ਟਾਈਮ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੈ, ਚਿੱਟੇ ਦੀ ਲਪੇਟ ਦੇ ਵਿੱਚ ਅੰਦਰ ਸਟੇਟ ਆਰਟਸ ਵਗੈਰਾ ਬਹੁਤ ਹੈ, ਕਿ ਉਹ ਟੌਪਿਕ ਉਹਦੇ ਨਾਲ ਰਿਲੇਟਡ ਹੈ ਇਸ ਫਿਲਮ ਦਾ? ਨਹੀਂ ਜੀ, ਨਹੀਂ ਜੀ, ਉਹਨਾਂ ਨਾਲ ਉਸ ਟੌਪਿਕ ਦੇ ਨਾਲ ਰਿਲੇਟਡ ਨਹੀਂ ਹੈਗਾ। ਮੇਰਾ ਜਿਹੜਾ ਰਿਲੇਟਡ ਹੈਗਾ, ਅਸੀਂ ਸਾਰੇ ਜਿਹੜੇ 24 ਘੰਟੇ ਅਸੀਂ ਦੁਨੀਆ ਦੀਆਂ ਜੋ ਮੌਜੀਆਂ ਬਣੀਆਂ ਇਸ ਦੁਨੀਆਂ ਨੇ ਸਾਰੀ ਕਰਦੇ ਹਾਂ, ਉਹਨਾਂ ਵਿੱਚੋਂ 24 ਘੰਟੇ ਵਿੱਚੋਂ 2 ਸ਼ਬਦ 2 ਪਲ ਵਾਸਤੇ ਅਗਰ ਅਸੀਂ ਉਸ ਰੱਬ ਦਾ ਸ਼ੁਕਰਾਨਾ ਕਰ ਸਕੀਏ, ਔਰ ਸ਼ੁਕਰਾਨਾ ਕਰਨਾ ਚਾਹੀਦਾ ਵੀ ਹੈ। ਔਰ ਇਸ ਫਿਲਮ ਦੇ ਵਿੱਚ ਮੈਂ ਉਹੀ ਦੱਸਦਾ ਪਿਆ ਹਾਂ ਕਿ ਤੁਸੀਂ ਦੁਨੀਆਂ ਦੀ ਸਾਰੀ ਸ਼ੁਕਰਾਨੀ ਕਰਾਇਆ ਕਰੋ, ਉਹਨਾਂ ਕਰੋ, ਲੇਕਿਨ ਉਹਦਾ ਸ਼ੁਕਰਾਨਾ ਕਰੋ, ਉਹਦੇ ਚਰਨਾਂ ਵਿੱਚ ਲੱਗੇ ਰਹੋ, ਔਰ ਉਹਨਾਂ ਦੇ ਕਹੇ ਰਾਸਤੇ 'ਤੇ। ਔਰ ਆਪਣਾ ਨਾਨਕ ਦੇਵ ਜਾਂ ਕਿਸੇ ਵੀ ਧਰਮ ਦੇ ਕਿਸੇ ਇਹ ਨਹੀਂ ਹੈ, ਜਿਸ ਰਾਸਤੇ ਤੋਂ ਮੈਂ ਚੱਲਣ ਵਾਸਤੇ ਬੋਲਿਆ ਕਿਹਾ, ਅਸੀਂ ਉਸ ਰਾਸਤੇ ਚੱਲ ਰਹੇ ਹਾਂ, ਨਹੀਂ ਚੱਲ ਰਹੇ ਹਾਂ। ਸੋ ਗੁਰੂ ਨਾਨਕ ਜੀ ਦਾ ਦੇਵ ਜੀ ਦਾ ਜਿਹੜੇ ਸਾਡੇ 500 ਸਾਲ ਪਰਿਵਾਰ ਹੈ, ਉਹ ਵੀ ਇਹੀ ਮੈਸੇਜ ਸਾਰਿਆਂ ਨੂੰ ਦੇਵੇਗਾ, ਦਿੰਦਾ ਹੈ ਕਿ ਸਾਰੇ ਗੁਰੂ ਦੇ ਲੜ ਦੋ ਔਰ ਗੁਰੂ ਦੇ ਕਹੇ ਰਾਸਤੇ 'ਤੇ ਚਲੋ। ਮੈਂ ਨਹੀਂ ਕਹਿੰਦਾ 2 ਸ਼ਬਦ ਦਾ, ਸਿਰਫ ਦਿਨ 'ਚ ਵਾਹਿਗੁਰੂ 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 5 ਵਾਰ ਵੀ ਬੋਲ ਦਿਓ ਤੇ ਦਿਨ ਆਪਣਾ ਸਫਲਾ ਕਰੋ। ਮੇਰੀ ਫਿਲਮ ਦਾ ਜਿਹੜਾ ਟੋਟਲ ਸਾਰੇ ਉਹ ਇਹੀ ਹੈ। ਦੇਖੋ ਜੀ, ਮੈਂ ਤੁਹਾਨੂੰ ਇਹ ਦੱਸਾਂ, ਅਗਰ ਚਲਾ ਗਿਆ ਹੈ, ਵਿਗੜ ਗਿਆ ਹੈ, ਤੇ ਲਿਆਣਾ ਵੀ ਸਾਡੇ ਵੱਡੇ ਬਜ਼ੁਰਗਾਂ ਦੇ ਜਿਹੜੇ ਸੂਝਵਾਨ ਬੈਠੇ ਨੇ, ਮਹਾਂਪੁਰਸ਼ ਬੈਠੇ ਨੇ, ਉਹਨਾਂ ਦਾ ਫਰਜ਼ ਹੀ ਬਣਦਾ ਹੈ। ਇਹ ਤਾਂ ਮਤਲਬ ਇਹ ਨਹੀਂ ਹੋ ਗਿਆ ਕਿ ਵਿਗੜ ਗਿਆ ਤੇ ਵਿਗੜ ਦੋ, ਸਾਡਾ ਵੀ ਜਾਂਦਾ ਹੈ, ਸਾਡੇ ਬੱਚੇ ਵੀ ਵਿਗੜ ਦੇਣ, ਵਿਗੜ ਦੋ, ਆਪੇ ਸਮਝ ਲੈਣਗੇ। ਨਹੀਂ ਪਤਾ, ਅਸਾਂ ਉਹਨਾਂ ਨੂੰ ਸਮਝਾਉਣਾ, ਜਿਹੜੇ ਸਾਡੇ ਸੂਝਵਾਨ ਲੋਕ ਵਿਦਵਾਨ ਲੋਕ ਬੈਠੇ ਨੇ, ਉਹਨਾਂ ਦਾ ਡਿਊਟੀ ਆ, ਫਰਜ਼ ਆ ਕਿ ਜਿਹੜਾ ਨੌਜਵਾਨ ਜਿਹੜਾ ਭਟਕ ਰਿਹਾ ਹੈ, ਉਹਨਾਂ ਨੂੰ ਸਹੀ ਰਸਤੇ 'ਤੇ ਲੈ ਕੇ ਆਉਣਾ ਹੈ। ਲਿਆਉਣ ਦੀ ਕੋਸ਼ਿਸ਼ ਕਰਨੀ ਹੈ, ਇਹ ਕੋਸ਼ਿਸ਼ ਛੱਡਣੀ ਨਹੀਂ, ਇਹ ਸੋਚ ਕੇ ਕਿ ਸੁਧਰਨਗੇ ਨਹੀਂ, ਇਹ ਸੋਚ ਕੇ ਅਸੀਂ ਆਪਣੀ ਕੋਸ਼ਿਸ਼ ਨੂੰ ਛੱਡੀ ਨਹੀਂ, ਬਲਕਿ ਕੋਸ਼ਿਸ਼ ਕਦੇ ਸ਼ਾਇਦ ਇੱਕ ਸੁਧਰ ਹੈ, ਸ਼ਾਇਦ ਇੱਕ ਸੁਧਰ ਹੈ। ਜਿਹੜੇ ਵੱਡੇ ਸਾਡੇ ਘਰ ਮਾਂ ਪਿਓ ਬੈਠੇ ਹੈ ਨਾ, ਉਹ ਚਾਹੁੰਦੇ ਨੇ ਕੋਈ ਵੀ ਅੱਜ ਜਿਹੜਾ ਬੱਚਾ ਨਾ, ਜਿਹੜਾ ਅੱਜ ਕੱਲ੍ਹ ਵਿਆਹ ਹੋਏਗਾ, ਫਿਰ ਵੱਡਾ ਹੋਏਗਾ, ਫਿਰ ਆਪਣੇ ਬੱਚੇ ਨੂੰ ਸਲਾਹ ਦੇ। ਤੇ ਸਾਡੇ ਜਿਹੜੇ ਮਾਂ ਪਿਓ ਵੱਡੇ ਬੈਠੇ ਨਾ, ਉਹ ਆਪਣੇ ਬੱਚੇ ਨੂੰ ਜ਼ਰੂਰ ਸਲਾਹ ਦੇਣਗੇ ਕਿ ਬੇਟਾ ਇਹ ਟੀਚਰ ਦੇਖ ਚੱਲ, ਔਰ ਮਾਂ ਪਿਓ ਦਾ ਕਹਿਣਾ ਖੁਦ ਕਦੇ ਟਾਲਦੇ ਨਹੀਂ ਨੇ, ਉਹਨਾਂ ਦਾ ਕਹਿਣਾ ਮੰਨ ਕੇ ਜਾਣਗੇ। ਹੋ ਸਕਦਾ ਹੈ ਉਸ ਯੂਥ ਨੂੰ ਕੁਛ ਵੀ ਛੋਟੀ ਜਿਹੀ ਗੱਲ ਉਹਦੇ ਜ਼ਹਿਨ ਦੇ ਵਿੱਚ ਪੈ ਜਾਵੇ, ਕੋਈ ਅਸਰ ਕਰ ਜਾਵੇ, ਇਹ ਬੋਲਿਆ ਨਹੀਂ ਜਾ ਸਕਦਾ। ਸੋ ਸਾਡਾ ਫਰਜ਼ ਮਾਂ ਪਿਓ ਦਾ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਗੁਰੂ ਦੇ ਲੜ, ਗੁਰਦੁਆਰੇ ਦੇ ਲੜ, ਅੱਛੀ ਪਿਕਚਰ ਦੇਖਣ ਦੇ ਲੜ ਵੱਲ ਵੱਡੇ ਬਜ਼ੁਰਗ ਲੈ ਕੇ ਜਾਣ। ਲੇਕਿਨ ਮੇਰਾ ਐਸਾ ਮੰਨਣਾ ਹੈ ਕਿ ਅੱਜ ਦਾ ਯੁੱਧ ਬਿਲਕੁਲ ਨਿਕੰਮਾ ਨਹੀਂ ਹੈਗਾ। ਅੱਜ ਦੇ ਯੁੱਧ ਨੂੰ ਇਹ ਵੀ ਗੱਲ ਪਤਾ ਹੈ ਕਿ ਯਸ ਵਾਹਿਗੁਰੂ ਹੈ, ਪਰਮਾਤਮਾ ਹੈ, ਉਹਦੇ ਬਗੈਰ ਚੱਲਦਾ ਨਹੀਂ ਹੈ। ਬੋਲੇ ਭਾਵੇਂ ਕੁਛ ਨੱਚੇ ਕੁੱਟੇ ਜੋ ਅਸੀਂ ਕੁਛ ਕਰੇ, ਲੇਕਿਨ ਅੱਜ ਦੇ ਯੁੱਧ ਨੂੰ ਤੁਸੀਂ ਇਹ ਨਾ ਸਮਝੋ ਕਿ ਉਹ ਮਤਲਬ ਰਾਮਾਂ ਦਾ ਧਿਆਨ ਨਹੀਂ ਹੈ। ਰਾਮਾਂ ਨੂੰ ਉਹਦਾ ਧਿਆਨ ਹੈ ਔਰ ਹੋ ਚੁੱਕਿਆ ਹੈ, ਔਰ ਬਹੁਤ ਜਲਦ ਇਹ ਜਿਸ ਜੋ ਯੰਗਸਟਰ ਜੋ ਅੱਜ ਅਸੀਂ ਬੋਲਦੇ ਹਾਂ ਗਲਤ ਰਾਤ ਨੇ, ਇਹ ਇੱਕ ਦਿਨ ਗੁਰੂ ਦੇ ਚਰਨਾਂ ਵਿੱਚ ਡੈਫੀਨੇਟਲੀ ਆਉਣਗੇ। ਇਹਨਾਂ ਨੇ ਮੈਨੂੰ ਸਖਤੀ ਸੇ ਮਨਾ ਕੀਆ ਹੈ ਕਿ ਮੈਂ ਆਪਣੇ ਕੈਰੇਕਟਰ ਕੇ ਬਾਰੇ ਮੈਂ ਕੁਛ ਨਾ ਬੋਲੂੰ। ਆਪਨੇ ਬ੍ਰਹਮੋ ਦੇਖਾ ਹੋਗਾ, ਟ੍ਰੇਡਰ ਦੇਖਾ ਹੋਗਾ, ਦੂਰ ਦੂਰ ਤੱਕ ਕਹੀਂ ਇਰਾਦਾ ਪਤਾ ਨਹੀਂ ਤਾ। ਅਬ ਇਸਕੇ ਪੀਛੇ ਕਿਆ ਵਜ੍ਹਾ ਹੈ, ਯੇ ਮੁਝਸੇ ਜ਼ਿਆਦਾ ਬਿਹਤਰ ਜਾਣਤੇ ਹੈ। ਮੇਰੇ ਪ੍ਰੋਡਿਊਸਰ ਹੈ, ਮੇਰੇ ਮਾਲਿਕ ਹੈ, ਔਰ ਅਗਰ ਮੈਂ ਆਪਣੀ ਜ਼ਿਆਦਾ ਜ਼ਬਾਨ ਖੁੱਲ੍ਹੀ ਤੋਂ ਆਪਣੀ ਪਿਕਚਰ ਨਹੀਂ ਲੈਂਦੇ, ਮੈਂ ਆਪਣੀ ਪਿਕਚਰ ਖੋਲ੍ਹ ਕੇ ਡਰ ਸੇ ਮੈਂ ਕੁਛ ਨਹੀਂ ਕਹੂੰਗਾ, ਬਸ ਉਹੀ ਆਪਣੀ ਬਾਤ ਮੈਂ ਦੋਹਰਾਊਂਗਾ
कि उफ ना करेंगे, लफ्ज ही रहेंगे, आंसू भी रहेंगे। और आखिर में ये कहूंगा कि जब फिल्म लगेगी तो आपको पता चल जाएगा कैरेक्टर के बारे में, इब्तदाई इश्तहार होता है क्या, आगे आगे देखिए होता है क्या। मीडिया का आज के टाइम बहुत बड़ा योगदान है साड़ी सोसाइटी में सुधारण के लिए। जेड़ा तुसी नाम रखिया मिट्टी का बाबा, उन्हें रजा मुराद जी गल कर रहे थे कि पावर हाउस कितों होर है जितों साड़ियाँ लाइट्स ऑन ते ऑफ होंगे। नाम बहुत अच्छा है मिट्टी का बाबा, ये किवें सजेस्ट किया, किने सजेस्ट किया, ये विच रोल किया किया जी नाम स्पेशली मिट्टी का बाबा। एक्चुअली कॉन्सेप्ट ही सिखी का या 550 साल से मना रहे हैं यही है कि असी सारे मिट्टी के पुतले हैं। देखो जी सच्ची तो दसा सच दस है, मिट्टी का बाबा टाइटल जरा है वो मेरी एक्टर तेजी संधू जी ने इन्होंने सजेस्ट किया, इन्होंने सजेस्ट किया तो तुरंत मैं अच्छा लग्या क्योंकि साड़ी फिल्म जी पूरा जो सार है वो यही कहते कि असी मिट्टी हाँ मिट्टी हाँ मिट्टी हाँ। सर आप तीन चाह के पीछे चले गए, पंजाबी फिल्म बहुत ज़्यादा चुकी है, उस तो बाद एक लम्मा गैप आया, तुम अजय पंजाबी अदाकार हो बॉलीवुड बॉलीवुड करते हो, पंजाब में थोड़ा जन्म नहीं होया यूपी जन्म हो, पर इसके बावजूद एक इंटरव्यू गया कि जब तक थोड़े शरीर में जान है तुम पंजाबी फिल्म करते रहो पंजाबी का इतना प्यार। देखिए मैंने हमेशा ये कहा है कि पंजाबी फिल्में मेरे लिए उस सच्चे दोस्त की तरह है जो दोस्त किसी दोस्त के बुरे वक्त में काम आता है। जब मेरे घर में चूल्हा ना जलने की नौबत आ रही थी तो पंजाबी फिल्मों ने मेरा दामन थामा और 12 साल मेरे घर की रोटी चलाई। तो पंजाबी फिल्में मेरे लिए उस मेहरबान दोस्त की तरह है जिसने बुरे वक्त में मेरा साथ दिया, और जो भी इंसान अपने बुरे वक्त को भूलता है अपनी औकात को भूलता है उसे इंसान कहलाने का कोई हक नहीं है। मैंने हमेशा ये कहा है और आज भी मैं कहता हूं, मैंने बड़े बड़े रोल्स किए पंजाबी फिल्मों में, लीड रोल्स किए, एक टाइटल मुझे यहां मिला था अमिताभ बच्चन और पंजाबी फिल्म्स, जो मैं समझता हूं कि बिल्कुल वाजिब नहीं है, अमिताभ बच्चन बहुत बड़े कलाकार हैं। लेकिन ये जरूर कहूंगा कि आज भी मैं किसी ना किसी तरीके से पंजाबी फिल्मों से जुड़ा रहना चाहता हूं। मैं ये कहता हूं कि एक या दो दिन का भी काम होगा पंजाबी फिल्मों में तो मैं जरूर करूंगा। पंजाब से जुड़ना, पंजाब की सरजमीन से जुड़ना, पंजाबियों से जुड़ना, पंजाबी फिल्मों से जुड़ना जो है वो अब मेरे खून में शामिल हो गया है, तो उसे मैं अपने आप से अलग नहीं कर सकता। इनकी फिल्म में भी मेरा कोई बहुत बड़ा रोल नहीं है। मैंने जैसा कि आपसे पहले कहा कि मैं बड़े बड़े टाइटल रोल भी करता था, लेकिन आज रब्बी मेर है, मैं अच्छा खासा स्टैब्लिश एक्टर हूं हिंदी फिल्मों में, तो उसके बावजूद मैं पंजाब से, पंजाब के कल्चर से, पंजाबियों से, पंजाबी फिल्मों से मैं जुड़ा रहना चाहता हूं। वो एक दिन का काम हो, दो दिन का काम हो, मुझे बस जुड़े रहना है, मैं यही कहूंगा। और मैं शुक्रगुजार हूं कि पीटीसी चैनल ने 2011 में जब पहले अवार्ड्स उन्होंने अनाउंस किए थे, पहले अवार्ड जो दिए थे, तो मैं पहला पंजाबी एक्टर था जिसे लाइफ टाइम अचीवमेंट अवार्ड मिला। और कितनी बड़ी बात है कि एक नॉन पंजाबी जिसकी जबान पंजाबी नहीं है, जिसकी मादरी जबान पंजाबी नहीं है, उसे अगर लाइफ टाइम अचीवमेंट पंजाबी फिल्मों के लिए मिलता है तो इससे बड़ा प्रोत्साहन मेरे लिए हो नहीं सकता। मैं शुक्रगुजार हूं पीटीसी चैनल का कि इतना बड़ा उन्होंने मुझे ऑनर दिया, और मैं समझता हूं कि मेरी लाइफ का जो सबसे बड़ा अवार्ड है आज तक वो पीटीसी का है जो मुझे लाइफ टाइम अचीवमेंट अवार्ड के लिए दिया। राजमला सर ये फिल्म के टाइटल तो असं गलबात शुरू कर दे, टाइटल किस तरीके फाइनल किया गया सीगा ते की स्टोरी जिहड़ी कि यंगस्टर्स नूं अवेयर करदी है, मतलब कि अपनी सभ्यता।
हैं सवाल आपसे मुझसे जी। देखिए ये टाइटल इतना अच्छा है उसकी वजह यह है कि इसी मिट्टी से हम पैदा हुए हैं और एक दिन इसी मिट्टी में मिलना है, तो मिट्टी में मिलने से पहले जितने अच्छे काम कर सकते हो सेवा भाव से। ये आज की जो जनरेशन है उन बच्चों को ये बात याद दिलाना है दोबारा कि अच्छे काम करो, अच्छे कर्म करो और कुछ ऐसे अच्छे काम करो जिसमें तुम्हारा कोई अपना स्वार्थ ना हो, तुम्हारी अपनी कोई गर्व ना है। तो हम सब मिट्टी के, कोई लोहे का नहीं है, लेकिन कुछ लोग अपने आप को लोहे का समझने लगते हैं, कुछ लोग अपने आप को सुपर ह्यूमन बीइंग समझने लगते हैं। तो उनसे ये कहना है कि ज़मीन पर रहो, ज़मीन से जुड़े रहो और जितनी लोगों की सेवा कर सकते हो करो, और अगर अपने आप को भूल गए हो तो गुरुद्वारे जाओ जहाँ बड़े बड़े हैसियत वाले लोग निस्वार्थ सेवा करते हैं, बिना किसी बेवर्त सेवा करते हैं, और कितनी खुशी हासिल होती है किसी की सेवा करके, किसी को खुश करके। तो ये नई पीढ़ी के लिए भी एक एक बहुत अच्छा मैसेज है स्कूल का कि बच्चों बहुत तरक्की करो, बहुत पैसा कमाओ, लेकिन ये मत कि तुम ज़मीन पर ही रहते हो, अपना सर जो है अपने कंधों पर रखो, अपने पैर ज़मीन पर रखो, इसी ज़मीन पर जो मिट्टी है और इसी मिट्टी में एक ने जाना है।